सरदार भगवंत सिंह मान मुख्यमंत्री पंजाब कल व्याह बंधन दे विच वजन जा रहे ने। कल उन्हां दी शादी होएगी चंडीगढ़ दे विच सीएम हाउस दे विच एक बहुत ही साधारण सादे समागम दे विच ये व्याह संपन्न होएगा। सो भगवंत सिंह मान जिहड़े कि सिर्फ और सिर्फ 3 महीने पहला सत्ता ते काबज होए ने, पहली बार पंजाब दे मुख्यमंत्री बने ने। आम आदमी पार्टी जदों सत्ता दे विच काबज होई है, सो हुण उन्हां दी कल शादी होण जा रही है। दस दी कि भगवंत सिंह मान की यह दूसरी शादी है। सो डॉक्टर गुरप्रीत कौर उन्हां दे जीवन साथी होणगे, लेकिन हुण लोकां दे दिलां विच क्यास रहीआं इह ने जिज्ञासा यह आ वी आखिर डॉक्टर गुरप्रीत कौर हन कौण, कित्थों दे रहण वाले ने, किन्नी उन्हां दी उम्र है ते कदों तों उह भगवंत सिंह मान दे परिवार नूं जाणदे ने। सो वह पूरी जानकारी तुहाडे नाल लै के शेयर करन जा रहे हैं। सो जेकर गल करिए इन्हां दे विआह दी, कल सरदार भगवंत सिंह मान का विआह डॉक्टर गुरप्रीत कौर दे नाल हो रहा, जिहड़ा कि बड़ा निजी समागम होएगा, बड़ा सादा जिहा समागम होएगा। तो दोवें डॉक्टर गुरप्रीत कौर ते सरदार भगवंत सिंह मान कल विआह बंधन दे विच वज जाणगे। सो दस दिए कि इस समागम दे विच सिर्फ और सिर्फ बहुत ही करीबी जिहड़े कि भगवंत सिंह मान दे बहुत करीबी होणगे, ते नाल ही दस दिए कि डॉक्टर गुरप्रीत दे जिहड़े बहुत ही करीबी होणगे, ते सिर्फ और सिर्फ परिवारक मैंबर ही इस समागम दे विच शिरकत करनगे। सो जो सूत्रां दे हवाले तो खबरां साढ़े तक पहुँचे ने, उस मुताबक तकरीबन 35 तो 40 व्यक्ति ही इस समागम दे विच विआह समागम दे विच शामिल होणगे। तो कह सकते बहुत ही सादा सिंपल साधारण ये विआह होएगा। सो हुण तुहानू डॉक्टर गुरप्रीत कौर बारे दस दिए कि आखिर डॉक्टर गुरप्रीत कौन ने जिहड़े कि कल हमसफर बनणगे पंजाब दे मुख्यमंत्री सरदार भगवंत सिंह मान दे। सो डॉक्टर गुरप्रीत कौर हरियाणा के रहने वाले ने, तो उन्हां दी रहायश जो है हरियाणा दे विच हिसार दे विच है। तो दस दिए कि डॉक्टर गुरप्रीत कौर ने जो पेशे तो डेंटिस्ट ने गे, सो डेंटिस्ट ने गए डॉक्टर गुरप्रीत कौर, हरियाणा के हिसार दे विच रहिंदे ने। सो भगवंत मान जी नूं जेकर गल जाण पछाण की करिए, परिवारिक रिलेशन दसे गए ने, क्योंकि दसिया गया है कि भगवंत सिंह मान की सिस्टर ते मम्मी अक्सर उन्हां दे परिवार दे विच आउंदे जांदे रहिंदे सी, ते भगवंत सिंह मान भी उन्हां दे परिवार नूं पहलां मिलदे रहे ने। ते तकरीबन 1.5 साल पहलां तों इह दोहां परिवारां दी सांझ है, दोहां परिवारां दी जाण पछाण है। दस्सिया जा रहा है कि भगवंत सिंह मान दी दूजी लाड़ी उसदी माँ, उन्हां दी माता जी अते भैण ने ही पसंद कीता है। सो दूसरी लाड़ी जी आपां गल कर रहे हां डॉक्टर गुरप्रीत कौर, ये उन्हां दी माता जी वल्लों पसंद कीता गया, उन्हां दी सिस्टर दे वल्लों इस नूं पसंद कीता गया। सो दस दिए कि जदों तो तलाक होया तकरीबन 6 साल पहला 2015 के विच, जदों वो अपनी पहली पत्नी इंद्रजीत कौर तो वक्त हुए सी, तलाक हुए थी, उस तो बाद लगातार भावें हर पल उन्होंने याद करके भावुक होंदे रहिंदे सी, जिसनू देखदे उन्होंने माता की दिल की इच्छा सी कि उन्होंने फिर तो शादी होवे, वो अपना परिवार बसा लैण, जिसनू देखते हुए अपनी माता की इच्छा नूं पूरा करन दे लई सरदार भगवंत सिंह मान दे वल्लों ये शादी की जा रही है। दस दिए कि यह जो रिश्ता गा ये उन्हां दी माता जी अते भैण दी पसंद दा रिश्ता, भाव कि इन्हां दी लाड़ी नूं भगवंत सिंह मान दी माता जी अते भैण वल्लों पसंद किया गया है। सो इस तो पहलां भी जे गल करिए, इस तो बाद भगवंत मान ते गुरप्रीत भी मिले ने ते विआह लई हाँ कर दित्ती है। सो माता जी वल्लों जदों पसंद किया गया गुरप्रीत कौर नूं ते सिस्टर दे वल्लों पसंद किया गया, तो उस तो बाद भगवंत सिंह मान नूं डॉक्टर गुरप्रीत कौर दे नाल मिलाया गया, जिस तों बाद उन्होंने भी रजामंदी दित्ती सी शादी की। सो हुण जिवें दोवें शादी समारोह 'चों विआह करवा रहे ने गुरप्रीत, जेकर उम्र की गल करिए, उम्र जिथे सरदार भगवंत सिंह मान की उम्र 48 साल है, उत्थे ही डॉक्टर गुरप्रीत कौर उन्हां तों 16 साल छोटे ने, भाव कि सिर्फ और सिर्फ 32 साल की उन्हां दी उम्र है, तो 32 साल का फर्क है दोहां दी एज दे विच। डॉक्टर गुरप्रीत कौर नूं भगवंत मान दे घर भी पहलां भी कई बार देखा गया, लेकिन किसी ने नोटिस ही नहीं किया भी आखिर ये लड़की है कौन, जो कि वार वार, क्योंकि कई बार क्यास रही ने चर्चावान ने कि कई बार डॉक्टर गुरप्रीत कौर भगवंत सिंह मान दे घर देखा गया सी। उस दे सहु चुक समागम की गल करिए, फिर जो भगवंत मान जी सीएम बने से उन्होंने सहु चुक समागम होया सी, तो उन्होंने चोण
ਜਦੋਂ ਇਲੈਕਸ਼ਨ ਲੜ ਰਹੇ ਸੀ ਉਦੋਂ ਵੀ ਇਹਨਾਂ ਨੂੰ ਉੱਥੇ ਦੇਖਿਆ ਗਿਆ ਸੀ, ਲੇਕਿਨ ਚਰਚਾ ਕਦੇ ਨਹੀਂ ਹੋਈ ਸੀ ਕਿ ਆਖਰ ਇਹ ਲੜਕੀ ਕੌਣ ਹੈ ਜੋ ਹਰ ਸਮੇਂ ਪਰਿਵਾਰ ਦੇ ਨਾਲ ਬਣੀ ਰਹਿੰਦੀ ਹੈ। ਪਿਛਲੇ ਲੰਮੇ ਸਮੇਂ ਤੋਂ ਕਈ ਵਾਰ ਮੁੱਖ ਮੰਤਰੀ ਦੀ ਰਿਹਾਇਸ਼ 'ਤੇ ਵੀ ਆਏ ਨੇ ਅਤੇ ਭਗਵੰਤ ਮਾਨ ਜੀ ਦੇ ਘਰ ਵੀ ਆਉਂਦੇ ਜਾਂਦੇ ਰਹੇ ਨੇ, ਭਾਵ ਕਿ ਲੰਮੇ ਸਮੇਂ ਤੋਂ ਉਹ ਸੀਐਮ ਹਾਊਸ ਦੇ ਵਿੱਚ ਵੀ ਦੇਖੇ ਗਏ ਨੇ ਗੇ, ਪਰ ਘਰ ਦੇ ਵਿੱਚ ਵੀ ਦੇਖੇ ਗਏ ਨੇ, ਲੇਕਿਨ ਕਦੇ ਵੀ ਕੋਈ ਗੁੰਜਾਇਸ਼ ਨਹੀਂ ਦੇਖਣ ਦੀ ਮਿਲੀ ਵੀ ਆਖਰ ਕਿਸੇ ਨੇ ਸੋਚਿਆ ਵੀ ਤੱਕ ਨਹੀਂ ਸੀ ਵੀ ਇਹ ਲੜਕੀ ਜੋ ਵਾਰ ਵਾਰ ਪਰਿਵਾਰ ਦੇ ਨਾਲ ਦੇਖੀ ਜਾ ਰਹੀ ਹੈ ਇੱਕ ਦਿਨ ਇਸ ਪਰਿਵਾਰ ਦੀ ਨੂੰਹ ਬਣੇਗੀ। ਭਾਵ ਕਿ ਕਦੇ ਇਸ ਨੇ ਪੁੱਛਣ ਦੀ ਕੋਸ਼ਿਸ਼ ਹੀ ਨਹੀਂ ਕਿਸੇ ਵੱਲੋਂ ਹੋਈ ਵੀ ਆਖਰ ਲੜਕੀ ਹੈ ਕੌਣ ਜੋ ਕਿ ਹੁਣ ਭਗਵੰਤ ਮਾਨ ਦੇ ਜੀਵਨ ਸਾਥੀ ਬਣ ਜਾ ਰਹੇ ਨੇ। ਗੁਰਪ੍ਰੀਤ ਜੇਕਰ ਗੱਲ ਕਰੀਏ, ਡਾਕਟਰ ਗੁਰਪ੍ਰੀਤ ਦੀ ਉਮਰ 32 ਸਾਲ ਹੈ, ਭਗਵੰਤ ਮਾਨ ਜੀ ਜਿਵੇਂ ਪਹਿਲਾਂ ਸੀ 48 ਸਾਲ ਨੇ, ਦੋਹਾਂ ਦੇ ਵਿੱਚ 16 ਸਾਲ ਦਾ ਗੈਪ ਹੈ। ਉਹ ਇੱਕ ਸਧਾਰਨ ਪਰਿਵਾਰ ਤੋਂ, ਜੇ ਪਰਿਵਾਰ ਦੀ ਗੱਲ ਕਰੀਏ ਕਿ ਗੁਰਪ੍ਰੀਤ ਕੌਰ ਜੋ ਕਿ ਹਰਿਆਣਾ ਦੇ ਹਿਸਾਰ ਦੇ ਰਹਿਣ ਵਾਲੇ ਨੇ, ਉਹਨਾਂ ਦੀ ਪਰਿਵਾਰ ਦੀ ਗੱਲ ਕਰੀਏ ਤਾਂ ਹੋਰ ਦੋ ਵੱਡੀਆਂ ਭੈਣਾਂ ਨੇ ਇਹਨਾਂ ਤੋਂ ਬਿਨਾਂ, ਭਾਵ ਕਿ 3 ਭੈਣਾਂ ਨੇ ਇਹ ਡਾਕਟਰ ਗੁਰਪ੍ਰੀਤ ਅਤੇ ਉਹਨਾਂ ਤੋਂ 2 ਵੱਡੀਆਂ ਭੈਣਾਂ ਨੇ ਅਤੇ ਗੁਰਪ੍ਰੀਤ ਕੌਰ 3 ਨੰਬਰ 'ਤੇ ਨੇ, ਇਹ ਸਭ ਤੋਂ ਛੋਟੇ ਕਹਿ ਜਾਣ ਵੀ ਸਭ ਤੋਂ ਛੋਟੇ ਨੇ। ਭਗਵੰਤ ਮਾਨ ਜੀ ਦੇ ਅਤੇ ਗੁਰਪ੍ਰੀਤ ਦੇ ਵਿਆਹ ਨੂੰ ਗੁਪਤ ਬਹੁਤ ਰੱਖਿਆ ਗਿਆ, ਜਿਵੇਂ ਕਿ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਲਗਾਤਾਰ ਭਗਵੰਤ ਮਾਨ ਜੀ ਉਹਨਾਂ ਦੇ ਪਰਿਵਾਰ ਦੇ ਵਿੱਚ ਆਉਂਦੇ ਰਹੇ ਨੇ, 1.5 ਸਾਲ ਤੋਂ ਆਪਸੀ ਸਾਂਝ ਸੀਗੀ। ਡਾਕਟਰ ਗੁਰਪ੍ਰੀਤ ਕੌਰ ਵੀ ਭਗਵੰਤ ਮਾਨ ਜੀ ਦੇ ਘਰ ਆਉਂਦੇ ਨੇ, ਲੇਕਿਨ ਕਦੇ ਵੀ ਕਿਸੇ ਨੂੰ ਕੰਨੋ ਕੰਨ ਇਸ ਬਾਰੇ ਖਬਰ ਨਹੀਂ ਹੋਈ ਸੀ, ਬਹੁਤ ਜ਼ਿਆਦਾ ਗੁਪਤ ਰੱਖਿਆ ਗਿਆ, ਕਿਸੇ ਨੂੰ ਪਤਾ ਹੀ ਨਹੀਂ ਸੀ। ਸੂਤਰਾਂ ਤੋਂ ਜਾਣਕਾਰੀ ਦੇ ਅਨੁਸਾਰ ਪਿਛਲੇ ਦਿਨਾਂ ਤੋਂ ਭਗਵੰਤ ਮਾਨ ਦੀ ਮਾਤਾ ਜੀ ਅਤੇ ਭੈਣ ਗੁਰਪ੍ਰੀਤ ਕੌਰ ਦੇ ਨਾਲ ਬਾਜ਼ਾਰ ਦੇ ਵਿੱਚ ਵੀ ਦੇਖੇ ਗਏ ਸੀ, ਜਿੱਥੇ ਉਹ ਕੋਈ ਖਰੀਦਦਾਰੀ ਕਰਦੇ ਨਜ਼ਰ ਆਏ ਸੀਗੇ। ਲਗਾਤਾਰ ਜੋ ਖਰੀਦਦਾਰੀ ਕੀਤੀ ਗਈ ਹੈ ਇਹਨਾਂ ਤਿੰਨਾਂ ਵੱਲੋਂ ਕੀਤੀ ਗਿਆ, ਇਹ ਹੁਣ ਪਤਾ ਲੱਗ ਰਿਹਾ ਵੀ ਇਹ ਜਿਹੜੀ ਖਰੀਦਦਾਰੀ ਹੋ ਰਹੀ ਸੀ ਇਹ ਵਿਆਹ ਦੇ ਸੰਬੰਧ ਦੇ ਵਿੱਚ ਹੋ ਰਹੀ ਸੀ, ਜਿੱਥੇ ਡਾਕਟਰ ਗੁਰਪ੍ਰੀਤ ਕੌਰ ਭਗਵੰਤ ਸਿੰਘ ਮਾਨ ਦੇ ਮਾਤਾ ਜੀ ਅਤੇ ਉਹਨਾਂ ਦੀ ਸਿਸਟਰ ਜੀ ਲਗਾਤਾਰ ਖਰੀਦਦਾਰੀ ਕਰਦੇ ਰਹੇ ਸੀ, ਜਿਹੜੇ ਕਿ ਹੁਣ ਇਹ ਕਲੀਅਰ ਹੋਇਆ ਵੀ ਇਹ ਜੋ ਸ਼ਾਦੀ ਹੋਈ ਹੈ ਹੋ ਰਹੀ ਹੈ, ਕੱਲ੍ਹ ਇਹ ਵਿਆਹ ਹੋ ਰਿਹਾ ਗਾ ਉਸਦੇ ਵਾਸਤੇ ਖਰੀਦਦਾਰੀ ਕੀਤੀ ਜਾ ਰਹੀ ਸੀ, ਪਰ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਸੀ ਇਹ ਖਰੀਦਦਾਰੀ ਆਖਰ ਹੋ ਕਿਸ ਵਾਸਤੇ ਰਹੀ ਹੈ। ਦੋਵਾਂ ਦੇ ਵਿਆਹ ਬਾਰੇ ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਗਿਆ, ਇਹ ਵੀ ਜ਼ਿਕਰਯੋਗ ਹੈ ਕਿ ਗੁਰਪ੍ਰੀਤ ਦੇ ਵਿਆਹ ਲਈ ਲਹਿੰਗਾ ਸੂਟ ਗਹਿਣੇ ਸਭ ਕੁਝ ਭਗਵੰਤ ਸਿੰਘ ਮਾਨ ਦੀ ਮੰਮੀ ਜੀ ਅਤੇ ਭੈਣ ਨੇ ਗੁਰਪ੍ਰੀਤ ਨਾਲ ਮਿਲ ਕੇ ਖਰੀਦੇ ਨੇ, ਭਾਵ ਕਿ ਜਿੰਨੀ ਵੀ ਸ਼ੋਪਿੰਗ ਹੋਈ ਹੈ ਇਸ ਸ਼ੋਪਿੰਗ ਤੋਂ ਭਗਵੰਤ ਸਿੰਘ ਮਾਨ ਭਾਵ ਕਿ ਦੂਰ ਰਹੇ ਨੇ ਆਪਣੇ ਰੁਝੇਵਿਆਂ ਦੇ ਵਿੱਚ, ਅਤੇ ਦੂਸਰਾ ਕਿਉਂਕਿ ਗੁਪਤ ਬੜਾ ਰੱਖਿਆ ਗਿਆ ਸੀ ਵਿਆਹ ਨੂੰ, ਉਸ ਕਰਕੇ ਭਗਵੰਤ ਸਿੰਘ ਮਾਨ ਕਦੇ ਉਹਨਾਂ ਦੇ ਨਾਲ ਨਹੀਂ ਦਿਖੇ, ਲੇਕਿਨ ਗੁਰਪ੍ਰੀਤ ਡਾਕਟਰ ਗੁਰਪ੍ਰੀਤ ਅਤੇ ਨਾਲ ਭਗਵੰਤ ਸਿੰਘ ਭਗਵੰਤ ਸਿੰਘ ਮਾਨ ਦੇ ਮਾਤਾ ਜੀ ਅਤੇ ਸਿਸਟਰ, ਉਹਨਾਂ ਨੇ ਜੋ ਲਹਿੰਗੇ ਖਰੀਦੇ ਹੈ ਉਹਨਾਂ ਵਾਸਤੇ ਸ਼ਾਦੀ ਦੇ ਲਈ ਜਾਂ ਜੋ ਵੀ ਔਰਨਾਮੈਂਟਸ ਗਹਿਣੇ ਵਗੈਰਾ ਖਰੀਦੇ ਗਏ ਨੇ ਸਭ ਕੁਝ ਮਿਲ ਕੇ ਖਰੀਦੇ ਗਏ ਨੇ। ਦੱਸ ਦਿਓ ਕਿ ਭਗਵੰਤ ਮਾਨ ਦਾ ਇਹ ਦੂਜਾ ਵਿਆਹ ਗਾ, ਇਸ ਤੋਂ ਪਹਿਲਾਂ ਇੰਦਰਜੀਤ ਕੌਰ ਸੀ ਜੋ ਉਹਨਾਂ ਦੇ ਜੀਵਨ ਸਾਥੀ ਬਣੇ ਸੀ, ਲੇਕਿਨ ਰਾਜਨੀਤੀ ਦੇ ਕਾਰਨ ਹੀ ਦੱਸਿਆ ਜਾ ਰਿਹਾ ਵੀ ਰਾਜਨੀਤੀ ਵਿੱਚ ਆਉਣ ਤੋਂ ਬਾਅਦ, ਕਿਉਂਕਿ 2014 ਦੇ ਵਿੱਚ ਭਗਵੰਤ ਸਿੰਘ ਮਾਨ ਪਹਿਲੀ ਵਾਰ MP ਇਲੈਕਸ਼ਨ ਸੰਗਰੂਰ ਤੋਂ ਜਿੱਤੇ ਸੀ, ਉਸ ਤੋਂ ਪਹਿਲਾਂ ਹੀ ਭਾਵੇਂ ਕਿ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ ਉਹਨਾਂ ਨੇ ਲਹਿਰਾ ਗਾਗਾ ਤੋਂ ਆਪਣੀ ਕਿਸਮਤ ਅਜਮਾਈ ਸੀਗੀ, ਅਤੇ ਲੇਕਿਨ ਜਦੋਂ ਕਿ ਉਹ ਮਨਪ੍ਰੀਤ ਸਿੰਘ ਬਾਦਲ ਦੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਸੀ, ਲੇਕਿਨ ਉਹ ਇਲੈਕਸ਼ਨ ਹਾਰ ਗਏ ਸੀ, ਲੇਕਿਨ ਜਦੋਂ ਉਸ ਤੋਂ ਬਾਅਦ 2014 ਦੇ ਵਿੱਚ ਇਲੈਕਸ਼ਨ ਹੁੰਦੀ ਹੈ, MP ਦੀ ਇਲੈਕਸ਼ਨ ਹੁੰਦੀ ਹੈ, ਉਸ ਸਮੇਂ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨ ਤੋਂ ਬਾਅਦ ਉਹ ਇਲੈਕਸ਼ਨ ਲੜਦੇ ਨੇ ਅਤੇ ਵੱਡੇ ਮਾਰਜਨ ਦੇ ਨਾਲ ਇਸ ਨੂੰ ਜਿੱਤਦੇ ਵੀ ਨੇ। ਦੱਸ ਦਿਓ ਕਿ ਇਸ ਇਲੈਕਸ਼ਨ ਦੇ ਵਿੱਚ ਉਹਨਾਂ ਦੀ ਪਹਿਲੀ ਪਤਨੀ ਜੋ ਕਿ ਇੰਦਰਜੀਤ ਕੌਰ ਸੀਗੇ, ਉਹ ਲਗਾਤਾਰ ਚੋਣ ਪ੍ਰਚਾਰ ਵੀ ਕਰਦੇ ਰਹੇ ਨੇ ਸੀ, ਚੋਣਾਂ ਦੇ ਵਿੱਚ ਮਦਦ ਕਰਦੇ ਰਹੇ ਨੇਗੇ, ਲੇਕਿਨ ਇਸ ਇਲੈਕਸ਼ਨ ਤੋਂ ਬਾਅਦ ਜਦੋਂ ਜਿੱਤ ਕੇ MP ਬਣੇ ਸਮਾਂ ਨਹੀਂ ਦੇ ਪਾਏ ਸੀ ਆਪਣੇ ਪਰਿਵਾਰ ਨੂੰ ਭਗਵੰਤ ਸਿੰਘ ਮਾਨ, ਜਿਸ ਤਰ੍ਹਾਂ ਕਿ ਦੱਸਿਆ ਜਾ ਰਿਹਾ, ਜਿਸ ਕਾਰਨ ਆਪਸ ਦੇ ਵਿੱਚ ਦੂਰੀਆਂ ਵੱਧਦੀਆਂ ਚਲੇ ਗਈਆਂ ਅਤੇ ਆਖਿਰ 2015 ਨੂੰ ਆਪਸੀ ਸਹਿਮਤੀ ਤੋਂ ਬਾਅਦ ਇਹਨਾਂ ਦੋਹਾਂ ਦੇ ਵੱਲੋਂ ਤਲਾਕ ਲੈ ਗਿਆ ਸੀ। ਦੱਸ ਦਿਓ ਕਿ ਇਹਨਾਂ ਦੇ 2 ਬੱਚੇ ਵੀ ਨੇ, ਬੇਟਾ ਦਿਲਸ਼ਾਨ ਅਤੇ ਬੇਟੀ ਸੀਰਤ। ਇਸ 2015 ਦੇ ਇੰਸੀਡੈਂਟ ਤੋਂ ਬਾਅਦ ਜਦੋਂ ਇਹਨਾਂ ਦਾ ਆਪਸੀ ਤਲਾਕ ਹੋਇਆ ਸੀ, ਉਸ ਤੋਂ ਬਾਅਦ ਇਹਨਾਂ ਦੀ ਪਹਿਲੀ ਪਤਨੀ ਇੰਦਰਜੀਤ ਕੌਰ ਜਿਨ੍ਹਾਂ ਦਾ ਨਾਮ ਹੈ ਉਹ ਅਮੈਰੀਕਾ ਆਪਣੇ ਬੱਚਿਆਂ ਨੂੰ ਲੈ ਕੇ ਨਾਲ ਚਲੇ ਗਏ ਸੀ, ਅਤੇ ਦੂਸਰੇ ਪਾਸੇ ਦੱਸੀਏ ਵੀ ਭਗਵੰਤ ਸਿੰਘ ਮਾਨ ਆਪਣੇ ਪਰਿਵਾਰ ਨੂੰ ਅੱਜ ਵੀ ਯਾਦ ਕਰਕੇ ਅਜੇ ਵੀ ਭਾਵੁਕ ਹੋ ਜਾਂਦੇ ਨੇ, ਕੁਝ ਦਿਨ ਪਹਿਲਾਂ ਦੀ ਗੱਲ ਆ, ਉਦੋਂ ਵੀ ਆਪਣੇ ਪਰਿਵਾਰ ਨੂੰ ਯਾਦ ਕਰਕੇ ਭਾਵੁਕ ਹੋਏ ਸੀ, ਦੂਸਰਾ ਬੱਚਿਆਂ ਨੂੰ ਅਜੇ ਤੱਕ ਨਹੀਂ ਭੁੱਲ ਸਕੇ ਸੀ, ਕਿਉਂਕਿ ਜਦੋਂ ਇਲੈਕਸ਼ਨ ਜਿੱਤੇ ਸੀ CM ਬਣੇ ਸੀ ਤਾਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਬੁਲਾਇਆ ਸੀ ਜੋ ਕਿ ਸਹੁੰ ਚੁੱਕ ਸਮਾਗਮ ਦੇ ਵਿੱਚ ਉਹਨਾਂ ਦੇ ਨਾਲ ਸ਼ਾਮਿਲ ਹੋਏ ਸੀ। ਲੇਕਿਨ ਹੁਣ ਇੱਕ ਵਿਆਹ ਗੁਪਤ ਰੱਖਿਆ ਗਿਆ, ਕੱਲ੍ਹ ਵਿਆਹ, ਅੱਜ ਇਸ ਦੀ ਚਰਚਾ ਹੋ ਰਹੀ ਹੈ, ਪੂਰੀ ਮੀਡੀਆ ਦੇ ਵਿੱਚ ਚਰਚਾ ਹੋ ਰਹੀ ਹੈ। ਦੱਸਣ ਦੀ ਕੋਸ਼ਿਸ਼ ਕੀਤੀ ਕਿ ਆਖਿਰ ਗੁਰਪ੍ਰੀਤ ਡਾਕਟਰ ਗੁਰਪ੍ਰੀਤ ਕੌਰ ਕੌਣ ਨੇ,
ਕਿੱਥੋਂ ਰਹਿਣ ਵਾਲੇ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਤੇ ਦੂਸਰੇ ਪਾਸੇ ਵਿਆਹ ਦੀ ਗੱਲ ਕਰੀਏ ਬੜਾ ਸਧਾਰਨ ਤੇ ਸਾਦਾ ਇਹ ਵਿਆਹ ਹੋਏਗਾ ਜਿਸ ਦੇ ਵਿੱਚ 35 ਤੋਂ 40 ਜੋ ਕਿ ਸੂਤਰਾਂ ਤੋਂ ਖਬਰ ਆਈਆਂ ਨੇ 35 ਤੋਂ 40 ਵਿਅਕਤੀ ਹੀ ਜੇ ਹੋਣਗੇ ਜੋ ਸ਼ਾਮਿਲ ਹੋਣਗੇ ਜਿਸ ਦੇ ਵਿੱਚ ਭਗਵੰਤ ਸਿੰਘ ਮਾਨ ਤੇ ਗੁਰਪ੍ਰੀਤ ਡਾਕਟਰ ਗੁਰਪ੍ਰੀਤ ਦੇ ਬਹੁਤ ਹੀ ਨਜ਼ਦੀਕੀ ਜਾਂ ਫਿਰ ਪਰਿਵਾਰਕ ਮੈਂਬਰ ਹੋਣਗੇ। ਜੇਕਰ ਰਾਜਨੀਤਿਕ ਗਲਿਆਰਿਆਂ ਤੋਂ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਆਪਣੇ ਪਰਿਵਾਰ ਦੇ ਨਾਲ ਇਸ ਵਿਆਹ ਦੇ ਵਿੱਚ ਸ਼ਿਰਕਤ ਕਰਨਗੇ ਅਤੇ ਦੂਸਰੇ ਡਿਪਟੀ ਸੀਐਮ ਮਨੀਸ਼ ਸਿਸੋਦੀਆ ਆਮ ਆਦਮੀ ਪਾਰਟੀ ਦਿੱਲੀ ਦੇ ਡਿਪਟੀ ਸੀਐਮ ਉਹ ਵੀ ਆਪਣੇ ਪਰਿਵਾਰ ਦੇ ਨਾਲ ਇਸ ਵਿਆਹ ਸਮਾਗਮ ਦੇ ਵਿੱਚ ਸ਼ਿਰਕਤ ਕਰਨਗੇ। ਲੇਕਿਨ ਜਦੋਂ ਤੋਂ ਇਹ ਖਬਰਾਂ ਨਸ਼ਰ ਹੋਈਆਂ ਨੇ ਉਸ ਤੋਂ ਬਾਅਦ ਗਲਿਆਰਿਆਂ ਦੇ ਵਿੱਚ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਹਲਚਲ ਹੋਈ ਹੈ। ਤਕਰੀਬਨ ਚਾਹੇ ਵਿਰੋਧੀ ਧਿਰ ਹੋਵੇ ਚਾਹੇ ਆਪਣੀ ਪਾਰਟੀ ਦੇ ਨੇਤਾ ਹੋਣ ਜਾਂ ਮੰਤਰੀ ਹੋਣ ਉਹਨਾਂ ਦੇ ਲਗਾਤਾਰ ਵਧਾਈਆਂ ਦੇਣ ਦਾ ਤਾਂਤਾ ਵੀ ਲੱਗਿਆ ਹੋਇਆ ਹੈ। ਸੋ ਭਗਵੰਤ ਸਿੰਘ ਮਾਨ ਕੱਲ੍ਹ ਫਿਰ ਵਿਆਹ ਬੰਧਨ ਦੇ ਵਿੱਚ ਵੱਜ ਜਾਣਗੇ। ਸੋ ਇਹ ਉਹ ਪੂਰੀ ਜਾਣਕਾਰੀ ਸੀ ਕਿ ਡਾਕਟਰ ਗੁਰਪ੍ਰੀਤ ਕੌਰ ਆਖਿਰ ਕੌਣ ਨੇ ਜੋ ਕਿ ਭਗਵੰਤ ਸਿੰਘ ਮਾਨ ਦੇ ਜੀਵਨ ਸਾਥੀ ਬਣਨ ਲੱਗੇ ਨੇ। ਸੋ ਹੋਰ ਅਪਡੇਸ਼ਨ ਦੇ ਲਈ ਤੁਸੀਂ ਬਣੇ ਲਗਾਤਾਰ ਵਿਨਿੰਗ ਪੰਜਾਬ ਦੇ ਨਾਲ।